ਅਸਲਾਮ ਅਲੈਕਮ ਬਾਈ ਜੀ, ਕੀ ਹਾਲ ਆ ਬਾਈ ਜੀ? ਗੱਲ ਇਹ ਕਰਦੇ ਹਾਂ ਕਿ ਆੜ੍ਹਤੀਏ ਵਿਚਾਰੇ ਵੀ ਫਸ ਗਏ, ਅਤੇ ਜਿਨ੍ਹਾਂ ਨੇ ਸਟਾਕ ਕੀਤੀ ਸੀ ਸਟਾਕੀਏ ਵੀ ਫਸ ਗਏ। ਉਸ ਤੋਂ ਬਾਅਦ ਕੁਛ ਅਗਰ ਜਿਹੜੇ ਜ਼ਿਮੀਂਦਾਰ ਸੀ ਜਿਨ੍ਹਾਂ ਨੇ ਵਿਚਾਰਿਆਂ ਨੇ ਸੋਚਿਆ ਕੀ ਸੀ ਅਤੇ ਬਣਿਆ ਉਹਨਾਂ ਨਾਲ ਕੀ, ਉਹ ਵੀ ਬਾਈ ਜੀ ਫਸ ਗਏ। ਬਾਈ ਜੀ, ਅੱਜ ਗੱਲ ਇਹ ਕਰਾਂਗੇ ਕਿ ਕਿਉਂ ਫਸੇ, ਉਹਨਾਂ ਨਾਲ ਹੋਇਆ ਕੀ ਹੈ ਅਤੇ ਆਉਣ ਵਾਲੇ ਵਕਤ 'ਚ ਉਹਨਾਂ ਨਾਲ ਹੋਣ ਵਾਲਾ ਕੀ ਆ, ਇਸ ਸਵਾਲ ਨਾਲ ਗੱਲ ਕਰਾਂਗੇ। ਅਤੇ ਨਾਲ ਹੀ ਕਣਕ ਦਾ ਰੇਟ ਜਾਣਾਂਗੇ। ਅੱਜ ਅਸੀਂ ਮੌਜੂਦ ਹਾਂ ਜੀ ਮੀਆਂ ਚੰਨੂ ਗੱਲਾਂ ਮੰਡੀ ਦੇ ਵਿੱਚ, ਅਤੇ ਕਣਕ ਦਾ ਰੇਟ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਬਾਈ, ਸਭ ਤੋਂ ਪਹਿਲੇ ਇਹ ਗੱਲ ਕਰਦੇ ਹਾਂ ਕਿ ਸਟਾਕੀਏ ਕਿਸ ਤਰ੍ਹਾਂ ਫਸੇ ਬਾਈ ਜੀ, ਅਤੇ ਫਸੇ ਵੀ ਬੜੇ ਬੁਰੇ ਤਰੀਕੇ ਨਾਲ। ਉਸ ਤੋਂ ਬਾਅਦ ਬਾਈ ਜੀ ਜਿਹੜੇ ਆੜ੍ਹਤੀਏ ਹਜ਼ਰਾਤ ਸੀ ਉਹ ਵੀ ਫਸ ਗਏ, ਉਸ ਤੋਂ ਬਾਅਦ ਜਿਹੜੇ ਜ਼ਿਮੀਂਦਾਰ ਕਿਸਾਨ ਸੀ ਬਾਈ ਜੀ ਉਹ ਵੀ ਫਸੇ। ਫਸੇ ਬਾਈ ਕਿੱਦਾਂ? ਆਹ ਤੁਸੀਂ ਹੁਣ ਕਣਕ ਦੇਖ ਲਓ ਜੀ, ਇਹ ਕਣਕ ਦਾ ਜਿਹੜਾ ਢੇਰ ਪਿਆ ਨਾ ਬਾਈ ਜੀ, ਇਹ ਕਾਫੀ ਦਿਨ ਕਣਕ ਨਾ ਮਤਲਬ ਕਿਸੇ ਨੇ ਸਟਾਕ ਕੀਤੀ ਰੱਖੀ। ਆਹ ਤੁਸੀਂ ਵੇਖ ਸਕਦੇ ਇਹਦੇ ਵਿੱਚ ਪੱਤੇ ਪੁੱਤੇ ਡੱਕੇ ਡੁੱਕੇ ਘਾਹ ਘੂ ਮਤਲਬ ਨਾ ਪਈ ਰਹੀ ਆ, ਵਾਹਵਾ ਦਿਨ ਕਣਕ ਇੱਕ ਜਗ੍ਹਾ 'ਤੇ ਸਟਾਕ ਕੀਤੀ ਹੋਈ ਸੀ ਸਟਾਕੀਏ ਨੇ। ਉਹਨੇ ਸਟਾਕ ਕੀਤੀ ਸੀ ਬਾਈ ਜੀ, ਰੇਟ ਉਹਨੇ ਲਿਆ ਸੀਗਾ ਤਕਰੀਬਨ ਆਹੀ ਜਦੋਂ ਨਵੀਂ ਨਵੀਂ ਕਣਕ ਆਈ ਸੀ 25-2600 ਨੂੰ ਉਹਨੇ ਲਈ ਸੀ, 2700 ਨੂੰ, 2800 ਨੂੰ, 2900 ਨੂੰ ਵੀ ਕਈਆਂ ਨੇ ਲਈ, ਕਈਆਂ ਨੇ 3000 ਨੂੰ ਵੀ ਲਈ ਸੀ, ਕਿਉਂਕਿ ਉਦੋਂ ਰੇਟ 3400-3500 ਤੱਕ 3600 ਤੱਕ ਵੀ ਗਿਆ ਸੀ ਗੱਲਾਂ ਮੰਡੀਆਂ 'ਚ, ਠੀਕ ਆ ਜੀ। ਅਤੇ ਇਹ ਲੋਕਾਂ ਨੇ ਇਹ ਸੋਚ ਕੇ ਰੱਖੀ ਸੀ ਆੜ੍ਹਤੀਆਂ ਨੇ ਸਟਾਕ ਕਰਕੇ ਕਿ ਰੇਟ ਇਹਦਾ ਵੱਧ ਜਾਏਗਾ, ਕਿਉਂਕਿ ਹਕੂਮਤ ਨੇ 3900 ਦਿੱਤਾ ਅਤੇ 3900 ਤਾਂ ਹੋਣਾ ਹੀ ਹੋਣਾ, ਬਾਕੀ ਹੋਰ ਕੁਛ ਹੋਵੇ ਤਾਂ ਭਾਵਾਂ ਨਾ ਹੋਵੇ। ਇਹ ਸੋਚ ਕੇ ਬਾਈ ਜੀ ਇਹਨਾਂ ਨੇ ਕਣਕ ਸਟਾਕ ਕੀਤੀ ਸੀ ਕਿ ਅਸੀਂ ਰੇਟ ਜ਼ਿਆਦਾ ਕਰਾਉਣਾ। ਅਤੇ ਅੱਜ ਬਾਈ ਜੀ ਰੇਟ ਜਿਹੜਾ ਵਾ ਉਹਨੇ ਬੇੜਾ ਗਰਕ ਕਰ ਦਿੱਤਾ ਕਿਸਾਨਾਂ ਦਾ ਵੀ, ਜ਼ਿਮੀਂਦਾਰਾਂ ਨੂੰ ਰਵਾਤਾ। ਉਸ ਤੋਂ ਬਾਅਦ ਜਿਹੜੇ ਗੱਲਾਂ ਮੰਡੀਆਂ ਵਾਲੇ ਆ, ਆੜ੍ਹਤੀਏ ਆ, ਇੱਦਾਂ ਦੇ ਸਟਾਕੀਏ, ਸਾਰਿਆਂ ਨੂੰ ਬਾਈ ਜੀ ਰਵਾਤਾ ਰੇਟ ਨੇ, ਕਿਉਂਕਿ ਹਕੂਮਤ ਨੇ ਫੈਸਲਾ ਸਾਫ਼ ਸਾਫ਼ ਕਰਤਾ ਕਿ 3000 ਤੋਂ ਉੱਤੇ ਕਣਕ ਨਹੀਂ ਵੇਚਣੀ ਜੀ ਪਾਕਿਸਤਾਨ ਦੇ ਵਿੱਚ, ਜਿਹੜਾ ਵੇਚੂਗਾ ਉਹਨੂੰ ਫੜ ਲਾਂਗੇ, ਉਹਨੂੰ ਸਜ਼ਾ ਦਿੱਤੀ ਜਾਊਗੀ। ਲਓ ਬਾਈ ਜੀ ਇਹ ਨਵਾਂ ਪੰਗਾ ਕੱਢ ਦਿੱਤਾ। ਅਤੇ ਹੁਣ ਬਾਈ ਜੀ ਜਿਹੜੇ ਜ਼ਿਮੀਂਦਾਰ ਸੀ, ਕਈ ਬੇਲੀ ਆ ਮੈਨੂੰ ਕਹਿੰਦੇ ਕਹਿੰਦੇ ਯਾਰ ਅਸੀਂ ਕਣਕ ਘਰ ਰੱਖੀ ਹੋਈ ਆ, ਕੋਈ ਅਗਰ ਖਰੀਦੇ ਨਾ ਤਾਂ ਯਾਰ ਦੱਸੀ ਲਾਜ਼ਮੀ ਆਪਾਂ ਉਹਨੂੰ 3200 ਨੂੰ ਦੇ ਦਾਂਗੇ, ਆਪਾਂ 3000 ਨੂੰ ਦੇ ਦਾਂਗੇ। ਉਹ ਮੈਂ ਕਿਹਾ ਬਾਈ ਹੁਣ ਕਿਹੜਾ ਪਾਗਲ ਆ ਜਿਹੜਾ ਆਪਣੇ ਕੋਲ 3200 ਨੂੰ ਲਊਗਾ? ਹੁਣ ਤਾਂ ਅਗਲੇ ਕਹਿੰਦੇ ਆ ਸਾਨੂੰ ਜਿਹੜਾ ਰੇਟ ਗੱਲਾਂ ਮੰਡੀਆਂ 'ਚ 2750-2800 ਉਸ ਰੇਟ 'ਤੇ ਭਾਈ ਜਾਨ ਜਿੰਨੀ ਦੇਣੀ ਹੈ ਦਿਓ, ਉਸ ਤੋਂ ਬਾਅਦ 80 ਰੁਪਈਆ ਵੀ ਨਹੀਂ ਦਿੰਦੇ। ਅਤੇ ਮੈਂ ਕਿਹਾ ਤੂੰ 3200 ਦੀ ਗੱਲ ਕਰਦਾ? ਅਤੇ ਬਾਈ ਇਹ ਹਕੂਮਤ ਨੇ ਚਾੜ ਖੇਡੀ ਆ, ਦੇਖ ਲਓ ਯਾਰ ਚਾਲ ਹੀ ਆ ਕਿ 3900 ਰੇਟ ਦੱਸ ਕੇ ਅਤੇ ਮੁਕਰਰ ਕਰਤਾ 3000। ਇਹਦੇ ਵਿੱਚ ਗਰੀਬ ਵਿਚਾਰੇ ਮਜ਼ਦੂਰ ਤਾਂ ਉਹਨਾਂ ਨੂੰ ਤਾਂ ਫਾਇਦਾ ਹੋ ਗਿਆ ਵਿਚਾਰਿਆਂ ਨੂੰ, ਲੇਕਿਨ ਬਾਈ ਜੀ ਕਿਸਾਨ ਜਿਹੜੇ ਆ ਉਹ ਰੁਲ ਗਏ ਆ, ਜਿਹੜੇ ਜ਼ਿਮੀਂਦਾਰ ਆ ਉਹ ਰੁਲ ਗਏ ਆ। ਜ਼ਿਮੀਂਦਾਰਾਂ ਨੂੰ ਕੋਈ ਰਿਲੀਫ ਨਹੀਂ ਦਿੱਤਾ ਇਸ ਹਕੂਮਤ ਨੇ। ਅਤੇ ਇਹ ਸੀ ਬਾਈ ਜੀ ਅਪਡੇਟ। ਅਤੇ ਅਗਰ ਮੀਆਂ ਚੰਨੂ ਗੱਲਾਂ ਮੰਡੀ ਦੇ ਵਿੱਚ ਅੱਜ ਕਣਕ ਦਾ ਰੇਟ ਦੀ ਗੱਲ ਕਰੀਏ, ਅਤੇ ਬਾਈ ਜੀ ਅੱਜ ਦਾ ਜਿਹੜਾ ਰੇਟ ਆ ਮੀਆਂ ਚੰਨੂ ਗੱਲਾਂ ਮੰਡੀ ਦੇ ਵਿੱਚ 2750 ਤੋਂ ਲੱਗ ਕੇ 2800 ਰੁਪਏ ਤੱਕ ਆ ਵੱਧ ਤੋਂ ਵੱਧ ਰੇਟ ਹੋਇਆ। ਅਤੇ ਹਾਲਾਂਕਿ ਕੁਛ ਦਿਨ ਪਹਿਲੇ 3100 ਤੱਕ ਚਲਾ ਗਿਆ ਸੀ, ਇਹਦਾ ਬੇੜਾ ਗਰਕ ਉੱਦਣ ਹੀ ਹੋਇਆ ਜਿੱਦਣ ਹਕੂਮਤ ਨੇ ਐਲਾਨ ਕੀਤਾ ਕਿ ਵੀ ਆਹ ਸ਼ਹਿਰਾਂ ਦੇ ਵਿੱਚ ਜੀ 3000 ਤੋਂ ਵੱਧ ਕਣਕ ਨਹੀਂ ਵੇਚਣੀ, ਜ਼ਿਲ੍ਹਾ ਖਾਨੇਵਾਲ ਕਹਿ ਲਓ ਪੰਜਾਬ ਦੇ ਵਿੱਚ, ਇਹਦੇ 'ਚ ਉਹਨਾਂ ਨੇ ਕਿਹਾ ਜੀ 3000-3900 ਤੋਂ ਵੱਧ ਕੋਈ ਕਣਕ ਨਾ ਵੇਚੇ ਨਹੀਂ ਤਾਂ ਉਹਨੂੰ ਫੜ ਲਿਆ ਜਾਏਗਾ, ਉਹਨੂੰ ਸਜ਼ਾ ਦਿੱਤੀ ਜਾਏਗੀ। ਅਤੇ ਇਹ ਆ ਬਾਈ ਜੀ ਹਾਲਾਤ। ਅਤੇ ਜਿਨ੍ਹਾਂ ਨੇ ਵਿਚਾਰਿਆਂ ਨੇ ਕਣਕ ਸਟਾਕ ਕੀਤੀ ਸੀ ਬਾਈ ਜੀ ਉਹ ਤਾਂ ਰੁਲ ਗਏ ਆ, ਅਤੇ ਅੱਲਾ ਉਹਨਾਂ ਵਾਸਤੇ ਕੋਈ ਬਿਹਤਰ ਸੋਚੇ। ਲੇਕਿਨ ਇਹ ਆ ਕਿ ਸਟਾਕੀਏ ਵੀ ਯਾਰ ਮਾੜਾ ਕਰਦੇ ਆ, ਉਹ ਵੀ ਗਰੀਬ ਦਾ ਹੱਕ ਖਾਂਦੇ ਆ। ਚਲੋ ਜ਼ਿਮੀਂਦਾਰਾਂ ਨੇ ਤਾਂ ਰੱਖੀਆਂ ਸੀ ਘਰਾਂ ਵਿੱਚ, ਉਹਨਾਂ ਦਾ ਤਾਂ ਹੱਕ ਬਣਦਾ ਸੀ ਕਿਉਂਕਿ ਉਹਨਾਂ ਨੇ ਵਿਚਾਰਿਆਂ ਨੇ ਇੰਨਾ ਖਰਚਾ ਜੋ ਕੀਤਾ ਸੀ। ਲੇਕਿਨ ਸਟਾਕੀਏ ਦਾ ਇਹ ਕੰਮ ਨਹੀਂ ਗਾ ਕਿ ਸਟਾਕ ਕਰਕੇ ਅਤੇ ਗਰੀਬ ਦਾ ਹੱਕ ਮਾਰੇ। ਬਾਈ ਜੀ ਤੁਸੀਂ ਇਸ ਹਵਾਲੇ ਨਾਲ ਕੀ ਕਹਿੰਦੇ ਹੋ? ਆਪਦੀ ਰਾਏ ਜ਼ਰੂਰ ਦਿਓ, ਤੁਹਾਡੀ ਮੁਹੱਬਤ ਆ, ਤੁਹਾਡਾ ਪਿਆਰ ਆ, ਮੈਂ ਤੁਹਾਡੇ ਕਮੈਂਟ ਦਾ ਇਨਸ਼ਾਅੱਲਾ ਜਵਾਬ ਜ਼ਰੂਰ ਦੇਵਾਂਗਾ। ਤੁਹਾਡੇ ਵੀਰਾਂ ਦੀ ਬੜੀ ਮਿਹਰਬਾਨੀ, ਤੁਸੀਂ ਵੀਡੀਓ ਦੇਖਦੇ ਹੋ ਬਾਈ ਜੀ, ਆਪਦੇ ਬਾਈ ਨੂੰ ਦਿਓ ਜੀ ਇਜਾਜ਼ਤ, ਬੜੀ ਮਿਹਰਬਾਨੀ ਤੁਹਾਡੀ ਜੀ, ਅੱਲਾ ਹਾਫਿਜ਼।